ਤੁਹਾਨੂੰ ਆਪਾਂ ਇੱਕ ਹਾਥੀ ਜਿੱਡੀ ਮੱਝ ਦਿਖਾਉਂਦੇ ਹਾਂ, ਸਾਰੀ ਮੰਡੀ 'ਚ ਨਹੀਂ ਆਉਣੀ ਇਹ ਜੀ। ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵੀ ਬਹੁਤ ਆ ਅਤੇ ਚੌੜੀ ਬਹੁਤ ਹੈਗੀ। ਬਾਕੀ ਤੁਸੀਂ ਆਰਡਰ ਦੇਖ ਸਕਦੇ ਹੋ, ਬੈਕ ਸਾਈਡ ਤੋਂ ਦੇਖੋ ਤੁਸੀਂ, ਹੱਡਾਂ ਉੱਡਾਂ ਦੀ ਬਹੁਤ ਜ਼ਿਆਦਾ ਨਰੋਈ ਹੈਗੀ। ਇਹ ਜੀ ਮੱਝ ਤੁਹਾਨੂੰ ਮਿਲਣੀ ਨਹੀਂ, ਕਦੇ ਵੀ ਨਹੀਂ ਵੇਖੀ ਹੋਣੀ, ਐਡੀ ਵੱਡੀ ਅਤੇ ਐਡੀ ਚੌੜੀ ਮੱਝ ਹੈਗੀ। ਸੌਦਾ ਹੋ ਗਿਆ ਤਕਰੀਬਨ ਦੋਸਤੋ ਇਹਦਾ, ਦੇਖ ਸਕਦੇ ਹੋ ਤੁਸੀਂ। ਅਤੇ ਉਹਦਾ ਸੌਦਾ ਕਿੰਨੇ 'ਚ ਹੋਇਆ? 87,000 ਦਾ। 87,000 ਦਾ, ਠੀਕ ਆ। ਅਤੇ ਮੁੱਲ ਕਿੰਨਾ ਕਰਿਆ ਜੀ ਆਪਾਂ? ਤੁਸੀਂ ਦੇਖ ਸਕਦੇ ਹੋ ਦੋਸਤੋ, ਪੰਛੀ ਬਹੁਤ ਪਹੁੰਚੇ ਹੋਏ ਹੈਗੇ, ਕਬੂਤਰ ਦੇਖ ਸਕਦੇ ਹੋ ਉੱਡਣ। ਘੋੜਿਆਂ ਦੀ ਮੰਡੀ ਲੱਗ ਕੇ ਹਰਦੀ ਆ ਦੋਸਤੋ, ਅਤੇ ਪਸ਼ੂ ਮੰਡੀ ਦੇ ਵਿੱਚ ਹਜੇ ਵੀ ਘੋੜੇ ਖੜ੍ਹੇ ਆ। ਚਲੋ ਸੋਚਿਆ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਅਰੀ ਫਾਰਮ ਦੇ ਉੱਤੇ। ਦੋਸਤੋ ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਜਗਰਾਓਂ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਆ, ਅਤੇ ਹਰੇਕ ਮਹੀਨੇ ਦੀ ਇਹ 23 ਤਰੀਕ ਨੂੰ ਮੰਡੀ ਲੱਗਦੀ ਹੈਗੀ। ਮੱਝਾਂ ਗਾਵਾਂ ਬਰਾਬਰ ਮਾਤਰਾ ਦੇ ਵਿੱਚ ਹੁੰਦੀਆਂ, ਅਤੇ ਸਪੈਸ਼ਲ ਇਸ ਮੰਡੀ ਦੇ ਉੱਤੇ HF ਅਤੇ ਜਰਸੀ ਅਤੇ ਜਰਸੀ ਕ੍ਰੋਸ ਵੱਛੀਆਂ ਇਸ ਮੰਡੀ ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਗੀਆਂ। ਜਿਹਨੇ ਗਾਵਾਂ ਲੈਣੀਆਂ ਚੰਗੀਆਂ ਤੋਂ ਚੰਗੀਆਂ ਜਰਸੀ ਅਤੇ HF, ਅਤੇ ਜਿਹਨੇ ਵੱਛੀਆਂ ਲੈਣੀਆਂ ਛੋਟੀਆਂ ਹੀਫਰ, ਪ੍ਰੈਗਨੈਂਟ ਅਤੇ ਨੌਨ ਪ੍ਰੈਗਨੈਂਟ, ਸਾਰੇ ਤਰ੍ਹਾਂ ਦਾ ਮਾਲ ਤੁਹਾਨੂੰ ਇਸ ਮੰਡੀ ਦੇ ਉੱਤੇ ਮਿਲ ਜੂਗਾ। 23 ਤਰੀਕ ਨੂੰ ਤੁਸੀਂ ਜ਼ਰੂਰ ਪਹੁੰਚੋ ਇਸ ਮੰਡੀ ਦੇ ਉੱਤੇ। ਅਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਅਤੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਚੰਗੇ ਚੰਗੇ ਜਾਨਵਰ ਵੀਡੀਓ ਦੇ ਵਿੱਚ। ਐਂਡ ਤਾਂ ਹੀ ਜੁੜੇ ਰਹੋ ਚੈਨਲ ਦੇ, ਜਿਹੜੇ ਭਰਾ ਨਵੇਂ ਆਏ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਅਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਉਸ ਤੋਂ ਬਾਅਦ ਦੋ ਮੱਝਾਂ ਦੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ, ਅਤੇ ਇਹਨਾਂ ਦਾ ਸੌਦਾ ਵੀ ਚੱਲੀ ਜਾਂਦਾ, ਦੇਖਦੇ ਹਾਂ ਵੀ ਸੌਦਾ ਰਲਦਾ ਕਿ ਨਹੀਂ। ਅਤੇ ਜੇ ਵਿਕਦੀ ਆ ਤਾਂ ਫਿਰ ਵੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਵੀ ਕਿੰਨੇ ਦੀ ਸੇਲ ਹੋਈ ਆ, ਅਤੇ ਜੇ ਨਾ ਵਿਕੀ ਫਿਰ ਵੀ ਤੁਹਾਨੂੰ ਆਪਾਂ ਦੋਵਾਂ ਝੋਟੀਆਂ ਦੀ ਡਿਟੇਲ ਲੈ ਕੇ ਦੇਵਾਂਗੇ। ਮੱਝਾਂ ਸਮਝ ਲਓ, ਝੋਟੀਆਂ ਸਮਝ ਲਓ, ਇੱਕ ਇਹ ਖੜੀ ਇੱਕ ਇਹ ਹੈਗੀ, ਇਹਦਾ ਸੌਦਾ ਚੱਲੀ ਜਾਂਦਾ ਵਾ। ਦੂਰੋਂ ਬਣਾ ਰਹੇ ਹਾਂ ਕਿਉਂਕਿ ਵਪਾਰ ਲੈਣ ਦੇ ਪਸ਼ੂ ਆ, ਪੜਦਾ ਹੁੰਦਾ ਦੂਰੋਂ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਸੌਦੇ ਕਿਸ ਤਰ੍ਹਾਂ ਹੁੰਦੇ ਆ, ਵੀ ਉਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਸੌਦਾ ਹੋ ਗਿਆ ਤਕਰੀਬਨ ਦੋਸਤੋ ਇਹਦਾ, ਦੇਖ ਸਕਦੇ ਹੋ ਤੁਸੀਂ।
ਡਿਟੇਲ ਲੈ ਲਾਂਗੇ ਆਪਾਂ ਬਾਅਦ ਦੇ ਵਿੱਚ। ਪਾਸ ਕਰ ਰਹੇ ਹਾਂ, ਤੁਸੀਂ ਪਾਸ ਹੁੰਦੀ ਵੀ ਦੇਖ ਸਕਦੇ ਹੋ। ਪਾਣੀ ਚੌਦਾਂ ਕਿਲੋ ਤਿਆਰ ਆ, 7 ਕਿਲੋ ਕਿਸੇ ਗੱਲ ਦੀ ਵੀ ਕਮੀ ਹੋਵੇ ਤਾਂ ਮੰਨੇਗਾ ਤੂੰ ਆਖੇ ਗੱਡੀ ਕੰਮ ਤੋਂ ਜਾ ਕੇ ਦਿਨਾਂ ਹੀ ਫਰੀਦਕੋਟ ਮੰਨੇਗਾ ਜੈਤ ਮੰਨੇਗਾ ਜੈਤੋਂ ਸਾਡੇ ਨਾਲ ਹੀ ਆ, ਮੋਗਾ ਵੀ ਤਾਂ ਤੁਹਾਡੇ ਨਾਲ ਹੀ ਆ। ਤੋਰ ਕੇ ਦਿਖਾ ਦਿੰਦੇ ਉਸ ਤੋਂ ਇੱਕ ਵਾਰੀ ਮੱਝ ਦਾ ਸੌਦਾ ਹੋਇਆ ਡਿਟੇਲ ਆਪਾਂ ਸਾਰੀ ਬਾਅਦ ਚ ਪੁੱਛ ਲਾਂਗੇ ਉਹ ਮੱਝ ਦੀ ਵੀ। ਝੋਟੀ ਹੈਗੀ ਇੱਕ ਦਾ ਸੌਦਾ ਹੋਇਆ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਹੀ ਆ, ਅਤੇ ਦੋਵਾਂ ਦੀ ਇਕੱਠੀਆਂ ਦੀ ਡਿਟੇਲ ਲਵਾਂਗੇ ਆਪਾਂ, ਉਹਦਾ ਸੌਦਾ ਕਿਵੇਂ ਹੋਇਆ ਉਹ ਵੀ ਦੱਸਾਂਗੇ। ਅਤੇ ਇੱਕ ਰਹੇਗੀ ਹੈਗੀ, ਦੇਖ ਸਕਦੇ ਤੁਸੀਂ ਵਪਾਰ ਦਾ ਕੰਮ ਆ, ਸਿੰਘ ਸੁੰਘ ਬਹੁਤ ਸੋਹਣੇ ਐਨ ਜਮਾਂ ਖੁੰਡੀ ਆ, ਅਤੇ ਕੱਦ ਕਾੜ ਦਰਮਿਆਨੇ ਦੇ ਵਿੱਚ ਹੈਗੀ। ਬਾਡੀ ਬਣਤਰ ਵਧੀਆ ਹੈਗੀ, ਮੋੜ ਲਾ ਮੱਥੇ ਦੇ ਵਿੱਚ ਫੁੱਲ ਹੈਗਾ, ਗ੍ਰੇਡਡ ਆ ਗਈ। ਬਾਕੀ ਥਾਣ ਦੇਖ ਸਕਦੇ ਹੋ, ਥਾਣ ਵਧੀਆ, ਮੁੱਠੀ ਦੀ ਚਵਾਈ ਵਾਲੇ ਆ, ਅਤੇ ਨਾੜਾਂ ਨੂੜਾਂ ਚੰਗੀਆਂ ਆ। ਦੁਬਾਰੇ ਦੇਖ ਸਕਦੇ ਹੋ,
ਬੱਚਾ ਆ ਤਾਂ ਮੂਹਰੇ ਖੜਾ ਮੇਰੇ ਖਿਆਲ ਦੇ ਨਾਲ ਕੱਟੀ ਆ ਅਤੇ ਡਿਟੇਲ ਆਪਾਂ ਦੋਵਾਂ ਦੀ ਪੁੱਛ ਲੈਂਦੇ ਹਾਂ। ਹਾਂਜੀ ਅੰਕਲ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਆਪਣਾ ਨਾਂ ਦੱਸ ਦਿਓ ਜੀ। ਹਰਨੇਕ ਸਿੰਘ ਜੀ। ਅਤੇ ਪਿੰਡ ਕਿਹੜਾ? ਢਿੱਲਵਾਂ ਕਲਾਂ ਜੀ। ਜ਼ਿਲ੍ਹਾ ਜੀ? ਫਰੀਦਕੋਟ ਜੀ। ਫਰੀਦਕੋਟ ਪੈ ਜਾਂਦਾ, ਠੀਕ ਆ। ਕੋਟਕਪੂਰੇ ਦੇ ਕੋਲੇ ਆ ਨਾ? ਹਾਂਜੀ ਹਾਂਜੀ। ਅਤੇ ਆਪਣਾ ਵਪਾਰ ਦਾ ਕੰਮ? ਹਾਂਜੀ। ਠੀਕ ਆ ਜੀ। ਅਤੇ ਅੰਕਲ ਜਿਹੜੀ ਆਪਾਂ ਇਹ ਮੱਝ ਤੋਰ ਕੇ ਦਿਖਾਈ ਹੈਗੀ, ਆਹ ਹੁਣ ਤੋਰ ਕੇ ਦਿਖਾਈ ਆ, ਇਹ ਕਿਹੜੇ ਸੂਏ ਸੂਈ ਵੀ ਹੈਗੀ? ਇਹ ਤੀਜੇ ਸੂਣਾ ਜੀ। ਤੀਜੇ ਸੂਏ ਆ? ਹਾਂਜੀ। ਸੂਈ ਵੀ ਆ ਕਿ ਸੂਣਾ? ਸੂਈ ਆ, ਸੂਈ ਤੀਜੇ ਸੂਈ ਆ। ਆਹ ਜਿਹੜੀ ਕੱਟੀ ਖੜੀ ਮੂਰੇ ਦੀ ਵੀ ਆ ਨਾ? ਹਾਂਜੀ ਤੀਜੇ ਸੂਈ ਆ। ਕਿੰਨੇ ਦਿਨ ਹੋ ਗਏ? ਫਿਰ ਹੋ ਗਿਆ 10 ਦਿਨ ਜੀ। 10 ਦਿਨ। ਦੁੱਧ ਕਿੰਨਾ ਆਊਗਾ? ਦੁੱਧ ਹੈਗਾ ਜੀ 12 ਕਿਲੋ। 12 ਕਿਲੋ ਆ? ਤਿਆਰ ਆ ਜੀ। ਤਿਆਰ ਆ ਜਮਾ, ਕੁਝ ਸੱਲੀ ਕਰਕੇ ਲਿਆ ਸਕਦਾ? ਹਾਂਜੀ ਹਾਂਜੀ। ਤੇ ਹੋਰ ਵੱਧ ਸਕਦੀ ਆ? ਹਾਂਜੀ ਹੋਰ ਵੱਧ ਸਕਦੀ ਆ ਜੀ। ਅਜੇ ਪਾਇਆ ਕੁਛ ਨਹੀਂ, ਕੋਈ ਕੱਢ ਨਹੀਂ ਚੱਲਿਆ, ਕੋਈ ਮੈਲਾ ਨਹੀਂ ਚੱਲਿਆ। ਮੈਲੇ ਤੋਂ ਬਾਅਦ ਬਾਕੀ ਸੇਵਾਰਾ ਵਧੂਗੀ ਹੈ ਨਾ? ਸੇਵਾਰਾ ਵਧੂਗੀ। ਠੀਕ ਹੈ ਜੀ। ਤੇ ਮੁੱਲ ਕਿੰਨਾ ਰੱਖਿਆ ਆਪਾਂ? ਮੁੱਲ 1.10 ਆ ਜੀ। ਮੁੱਲ 1.10? ਹਾਂਜੀ। ਤੇ ਕਿੰਨੇ ਕੁ ਦੀ ਹਾਂ ਨਾ ਹੋਜੂਗੀ? ਬਾਕੀ ਹਾਂ ਨਾ ਮੌਕੇ ਤੇ ਕਰਦਾ ਹੈ, ਕੋਈ ਮਾਨਤਾਨ ਮੌਕੇ ਤੇ ਮਾਨਤਾਨ ਹੋਜੂਗਾ ਵੀ ਕੋਈ ਸੌਦਾ ਰਲਦਾ ਤਾਂ ਹੈ ਨਾ? ਠੀਕ ਹੈ ਜੀ। ਅਤੇ ਅੰਕਲ ਜਿਹੜੀ ਇੱਕ ਆਪਾਂ ਪਹਿਲਾਂ ਮੱਝ ਝੋਟੀ ਦਿਖਾਈ ਸੀਗੀ ਅਤੇ ਉਹਦਾ ਸੌਦਾ ਚੱਲਦਾ ਸੀਗਾ ਹੈ ਨਾ, ਅਤੇ ਉਹਦੀ ਕੀ ਡਿਟੇਲ ਆ? ਕਿਹੜੇ ਸੂਏ ਸੂਈ ਵੀ ਸੀ ਉਹ? ਤੀਜੇ ਸੂਈ ਸੀ। ਅਤੇ ਬੱਚਾ ਉਹਦੇ ਮਗਰ ਕੀ ਸੀ? ਕੱਟੀ ਸੀਗੀ। ਕੱਟੀ ਸੀਗੀ। ਅਤੇ ਦੁੱਧ? 13-14? ਠੀਕ ਆ। ਕਿੰਨੇ ਦਿਨਾਂ ਦੀ ਸੂਈ ਵੀ ਸੀ ਉਹ? 15 ਦਿਨਾਂ ਦੀ ਸੂਈ ਹੈ। 15 ਦਿਨਾਂ ਦੀ ਸੂਈ ਵੀ ਸੀ, ਠੀਕ ਆ। ਉਹਦਾ ਦੁੱਧ ਤਾਂ ਫਿਰ ਤਿਆਰ ਹੀ ਸੀ, ਮਾੜਾ ਮੋਟਾ ਵੱਧ ਸਕਦੀ ਆ ਨਾ? ਅਤੇ ਉਹਦਾ ਸੌਦਾ ਕਿੰਨੇ 'ਚ ਹੋਇਆ? ਉਹਦਾ 87,000 ਦਾ। 87,000 ਦਾ, ਠੀਕ ਆ। ਅਤੇ ਮੁੱਲ ਕਿੰਨਾ ਕਰਿਆ ਸੀ ਆਪਾਂ? ਮੁੱਲ 1,00,000 ਰੁਪਇਆ ਅਤੇ 87 ਦਾ ਸੌਦਾ ਹੋ ਗਿਆ, ਠੀਕ ਆ। ਅਤੇ ਇੱਥੇ ਆਪਾਂ ਦੋ ਹੀ ਲੈ ਕੇ ਆਏ ਸੀ, ਠੀਕ ਆ। ਇੱਕ ਸੇਲ ਹੋ ਗਈ, ਇੱਕ ਰਹੇਗੀ, ਠੀਕ ਹੈ ਜੀ। ਅਤੇ ਅੰਕਲ ਹੁਣ ਐਂ ਦੱਸਿਓ ਵੀ ਆਪਣਾ ਜਿਵੇਂ ਵਪਾਰ ਲੈਣ ਦਾ ਕੰਮ ਆ, ਅਤੇ ਘਰੇ ਪਸ਼ੂ ਕਿੰਨੇ ਕੁ ਹੁੰਦੇ ਹੈਗੇ? ਘਰੇ ਆਪਣੇ ਕੋਲ 2 ਹੋਰ ਮੱਝਾਂ ਖੜੀਆਂ ਜੀ। ਵਧੀਆ। 2 ਹੋਰ ਘਰੇ ਖੜੀਆਂ ਗੀਆਂ? ਹਾਂਜੀ। ਅਤੇ 4 ਗਾਵਾਂ ਖੜੀਆਂ। 4 ਗਾਵਾਂ ਖੜੀਆਂ, ਠੀਕ ਆ। ਗਾਵਾਂ ਮੱਝਾਂ ਦਾ ਜਾਣੀ ਮਿਕਸ ਕੰਮ ਆ? ਹਾਂਜੀ ਹਾਂਜੀ। ਠੀਕ ਆ। ਅਤੇ ਘਰੋਂ ਕਿਸੇ ਨੇ ਲੈ ਕੇ ਆਉਣੀ ਤਸੱਲੀ ਨਾਲ ਲਿਆ ਸਕਦਾ? ਹਾਂਜੀ ਹਾਂਜੀ। ਚੋ ਕੇ ਆ ਜੀ ਤਸੱਲੀ ਕਰਕੇ, ਠੀਕ ਆ। ਅਤੇ ਮੱਝ ਚੰਗੀ ਵੀ ਆਉਂਦੀ ਆ, ਗਾਂ ਅਤੇ ਮੱਝ ਦੋਵੇਂ? ਹਾਂਜੀ ਹਾਂਜੀ ਚੰਗੀਆਂ ਵੀ ਆਉਂਦੀਆਂ। ਜਿਹੋ ਜੀ ਕੋਈ ਚਾਹੇ ਉਹੋ ਜਿਹੀ ਮਿਲ ਜੂਗੀ, ਠੀਕ ਆ। ਅਤੇ ਘਰੋਂ ਤਸੱਲੀ ਕਰਕੇ ਲਿਆ ਸਕਦਾ? ਠੀਕ ਹੈ ਜੀ। ਅਤੇ ਆਪਣਾ ਕੰਟੈਕਟ ਨੰਬਰ ਬੋਲਿਓ? 98-884-88-884-87-5-17 87-83-517-517 ਇੱਕ ਵਾਰੀ ਦੁਬਾਰੇ ਬੋਲ ਦਿਓ। 98-884 ਹਾਂਜੀ 83-517 83-517 ਠੀਕ ਹੈ ਜੀ। ਧੰਨਵਾਦ ਜੀ। ਲਓ ਵੀ ਦੋਸਤੋ, ਡਿਟੇਲ ਤੁਹਾਨੂੰ ਲੈ ਕੇ ਦੇਤੀ ਆ। ਇੱਕ ਤਾਂ ਸੌਦਾ ਹੋ ਗਿਆ ਸੀ, ਉਹ ਤੁਹਾਨੂੰ ਸਾਰੀ ਡਿਟੇਲ ਆਪਾਂ ਲੈਤੀ ਆ ਵੀ ਕਿੰਨੇ ਸੌਦਾ ਹੋਇਆ। ਜਿਸ ਤਰ੍ਹਾਂ ਵੀ ਸੌਦਾ ਹੁੰਦਾ ਜਿਵੇਂ ਕਿ ਮੰਡੀਆਂ 'ਤੇ ਹੁੰਦੇ ਆ ਹੈ ਨਾ, ਉਸ ਤਰ੍ਹਾਂ ਤੁਹਾਨੂੰ ਆਪਾਂ ਸਾਰਾ ਵੀਡੀਓ ਬਣਾ ਕੇ ਦਿਖਾ ਤਾ। ਅਤੇ ਬਾਕੀ ਇਹ ਮੱਝ ਸੇਲ ਲਈ ਹੈ ਅਤੇ ਘਰੇ ਵੀ ਪਸ਼ੂ ਹੁੰਦੇ ਆ ਬਾਈਆਂ ਕੋਲ, ਅਤੇ ਤੁਸੀਂ ਆਪਦੀ ਤਸੱਲੀ ਕਰਕੇ ਅਤੇ ਆਪਦੀ ਨਿਰਖ ਪਰਖ ਕਰਕੇ ਅਤੇ ਜਿਹੜਾ ਨੰਬਰ ਲੈ ਕੇ ਦਿੱਤਾ ਇਸ ਨੰਬਰ 'ਤੇ ਸੰਪਰਕ ਕਰਕੇ ਅਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਅਤੇ ਪਸ਼ੂਆਂ ਨੂੰ ਖਰੀਦ ਸਕਦੇ। ਬਾਕੀ ਦੋਸਤੋ, ਤੁਸੀਂ ਮੰਡੀ ਦਾ ਮਾਹੌਲ ਵੀ ਦੇਖ ਸਕਦੇ ਹੋ ਨਾਲ ਦੀ ਨਾਲ। ਸ਼ੈੱਡ ਫੁੱਲ ਆ ਗਏ, ਮਾਲ ਬਹੁਤ ਪਹੁੰਚਿਆ ਹੋਇਆ ਗਾ। ਗਾਵਾਂ ਮੱਝਾਂ ਦੀ ਇਹ ਮਸ਼ਹੂਰ ਮੰਡੀ ਹੈਗੀ ਅਤੇ ਵੱਛੀਆਂ ਵੀ ਬਹੁਤ ਪਹੁੰਚ ਜਾਂਦੀਆਂ। ਇੱਕੋ ਇੱਕ ਮੰਡੀ ਹੈ ਜੀ ਅਤੇ ਵੱਛੀਆਂ ਵੀ ਬਹੁਤ ਪਹੁੰਚਦੀਆਂ ਜੀ। ਇਹਦੇ ਸੌਦੇ ਚੱਲੀ ਜਾਂਦੇ ਹੈਗੇ। ਦੋਸਤੋ, ਤੁਹਾਨੂੰ ਇੱਕ ਘਰੇਲੂ ਮੱਝ ਦਿਖਾਉਂਦੇ ਆਪਾਂ ਅਤੇ ਕੱਚੀ ਆ ਹਜੇ ਹਫ਼ਤੇ ਦੀ, ਕੱਦ ਕੱਢ ਦਰਮਿਆਨੇ ਦੇ ਵਿੱਚ ਆ। ਐਥਪੁੜੇ ਦੀ ਚੰਗੀ ਆ ਅਤੇ ਥਣ ਥੁਣ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਵਧੀਆ। ਮੋੜ ਲਿਆ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ। ਸਿੰਘ ਕੁੰਡੇ ਆ ਗਏ,
ਆਰਡਰ ਦੀ ਧੱਕ ਮੂਹਰ ਨੂੰ ਜ਼ਿਆਦਾ ਹੈਗੀ ਅਤੇ ਬਾਕੀ ਮੌਕੇ 'ਤੇ ਪਤਾ ਲੱਗੂਗੀ ਆਰਡਰ ਕਿਹੋ ਜਿਹਾ ਕੱਢਦੀ ਹੈਗੀ। ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲੈਂਦੇ ਹਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ। ਭਾਈ ਆਪਣਾ ਨਾਂ ਦੱਸ ਦਿਓ। ਮੇਰੇ ਨਾਂ ਮੇਰਾ ਹੈਗਾ ਹਰਜੋਤ ਸਿੰਘ। ਅਤੇ ਪਿੰਡ ਕਿਹੜਾ? ਪਿੰਡ ਹੈਗਾ ਸਾਡਾ ਕਲੇਰਾਂ ਜੀ। ਠੀਕ ਆ। ਜ਼ਿਲ੍ਹਾ? ਜ਼ਿਲ੍ਹਾ ਲੁਧਿਆਣਾ ਹੀ ਆ, ਤਹਿਸੀਲ ਜਗਰਾਓਂ ਹੀ ਆ। ਤਹਿਸੀਲ ਜਗਰਾਓਂ? ਹਾਂਜੀ। ਠੀਕ ਆ। ਜਿਹੜੀ ਭਾਈ ਆਪਾਂ ਇਹ ਮੱਝ ਤੋਰ ਕੇ ਦਿਖਾਈ ਆ, ਕੀ ਡਿਟੇਲ ਹੈ ਜੀ ਇਹਦੀ? ਡਿਟੇਲ ਵੀ ਇਹਦਾ ਚੌਥਾ ਸੂਆ ਵਾ ਅਤੇ 12 ਲੀਟਰ ਦੁੱਧ ਦਿੱਤਾ ਵੀਰੇ ਇਹਨੇ। ਠੀਕ ਆ। ਪਿਛਲੇ ਸੂਏ ਤੀਜੇ ਸੂਏ? ਹਾਂਜੀ ਹਾਂ। ਇਸ ਵਾਰ ਚੌਥੇ ਸੂਏ ਸੁਣਾ? ਹਾਂਜੀ ਇਸ ਵਾਰ ਚੌਥੇ ਸੂਏ ਸੁਣਾ। ਇੱਕ ਹਫ਼ਤਾ ਪਿਆ? ਕਿਵੇਂ ਵੀਰੇ? ਹਫ਼ਤਾ ਪਿਆ? ਹਫ਼ਤਾ ਰਹਿੰਦਾ ਜੀ ਇਹਦਾ ਸੂਣ 'ਚ। ਅਤੇ ਪਿਛਲੇ ਸੂਏ 'ਚ ਦੁੱਧ ਕਿੰਨਾ ਦਿੱਤਾ ਨੇ? 12 ਲੀਟਰ ਦੁੱਧ ਦਿੱਤਾ ਵੀਰੇ। 12 ਲੀਟਰ? ਹਾਂਜੀ। ਠੀਕ ਆ। ਉਹਨਾਂ ਦਾ ਦੇਊਗੀ ਵੱਧ ਸਕਦੀ? ਹਾਂਜੀ ਹਾਂ ਹਾਂ ਵੀਰੇ, ਸੇਵਾ ਤੇ ਵੱਧ ਵੀ ਸਕਦੀ ਹੈ, ਕਿਲੋ ਦੋ ਕਿਲੋ ਵੀਰੇ। ਠੀਕ ਆ। ਅਤੇ ਆਪਣੀ ਹੈ ਘਰ ਦੀ? ਹੈ ਘਰ ਦੀ ਆ ਵੀਰੇ, ਘਰ ਦੀ ਪਾਲੀ ਹੋਈ ਆ ਜੀ। ਕੋਈ ਵਪਾਰ ਦਾ ਕੰਮ ਤਾਂ ਨਹੀਂ? ਨਹੀਂ ਨਹੀਂ ਵੀਰੇ, ਵਪਾਰ ਦਾ ਕੰਮ ਕੋਈ ਨਹੀਂ ਆਪਣਾ। ਠੀਕ ਆ। ਹਾਂਜੀ ਹਾਂ ਵੀਰੇ। ਅਤੇ ਇਹਦਾ ਮੁੱਲ ਕਿੰਨਾ ਰੱਖਿਆ? ਮੁੱਲ ਵੀਰੇ 85,000 ਰੱਖਿਆ ਆਪਾਂ, ਮਾਨ ਤਾਨ ਕਰ ਦਾਂਗੇ ਜੀ। ਮਾਨ ਤਾਨ ਹੋ ਜੂਗਾ? ਹਾਂਜੀ ਹਾਂ ਵੀਰੇ। ਠੀਕ ਆ। ਤੇ ਆਪਣਾ ਐਡਰੈਸ ਬਾਈ ਦੁਬਾਰੇ ਦੱਸ ਦਿਓ ਤੇ ਕੰਟੈਕਟ ਨੰਬਰ। ਆਪਣਾ ਹੈਗਾ ਅਮਰਗੜ੍ਹ ਕਲੇਰ, ਤਹਿਸੀਲ ਜਗਰਾਓਂ, ਜ਼ਿਲ੍ਹਾ ਲੁਧਿਆਣਾ ਜੀ। ਠੀਕ ਆ। ਕੰਟੈਕਟ ਨੰਬਰ? ਕੰਟੈਕਟ ਨੰਬਰ ਹੈਗਾ 83371400456। 83371400456। 00456। ਹਾਂਜੀ ਵੀਰੇ। ਠੀਕ ਆ ਬਾਈ, ਧੰਨਵਾਦ। ਓਕੇ ਜੀ, ਓਕੇ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੂੰ ਵੀ ਇਹ ਮੱਝ ਪਸੰਦ ਆਉਂਦੀ ਹੈਗੀ, ਅਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਈ ਦਿੱਤੀ ਹੈ ਤਕਰੀਬਨ, ਅਤੇ ਨੰਬਰ ਲੈ ਕੇ ਦੇਤਾ, ਅਤੇ ਜਿਹਨੂੰ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ। ਘੋੜਿਆਂ ਦੀ ਮੰਡੀ ਲੱਗ ਕੇ ਆਉਂਦੀ ਆ ਦੋਸਤੋ, ਅਤੇ ਪਸ਼ੂ ਮੰਡੀ ਦੇ ਵਿੱਚ ਹਜੇ ਵੀ ਘੋੜੇ ਖੜ੍ਹੇ ਆ। ਚਲੋ ਸੋਚਿਆ ਤੁਹਾਨੂੰ ਦ੍ਰਿਸ਼ ਦਿਖਾ ਦੇਵੇ। ਮੰਡੀ ਤੁਸੀਂ ਦੇਖ ਸਕਦੇ ਹੋ ਦੋਸਤੋ, ਪੰਛੀ ਬਹੁਤ ਪਹੁੰਚੇ ਹੋਏ ਹੈਗੇ। ਕਬੂਤਰ ਦੇਖ ਸਕਦੇ ਹੋ ਉੱਡਣੇ, ਅਤੇ ਲਾਗੇ ਕਬੂਤਰ ਵੀ ਤੁਸੀਂ ਦੇਖ ਸਕਦੇ ਹੋ, ਤੋਤੇ, ਚਿੜੀਆਂ, ਬੱਤਖਾਂ ਅਤੇ ਹੋਰ ਮੁਰਗੇ, ਕਈ ਤਰ੍ਹਾਂ ਦੇ ਜਾਨਵਰ ਆ ਗਏ। ਗਿੱਲ ਫਾਰਮ ਦੇ ਨਾਂ 'ਤੇ ਬਾਈਆਂ ਦਾ ਨੰਬਰ ਤੁਸੀਂ ਦੇਖ ਸਕਦੇ ਹੋ, ਕਿਸੇ ਤਰ੍ਹਾਂ ਦਾ ਵੀ ਜਾਨਵਰ ਖਰੀਦਣਾ ਤੁਸੀਂ ਸੰਪਰਕ ਕਰ ਸਕਦੇ ਹੋ। 95011 28318 98881 28318, ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਆਪਾਂ ਇੱਕ ਹਾਥੀ ਜਿੱਡੀ ਮੱਝ ਦਿਖਾਉਂਦੇ ਹਾਂ, ਸਾਰੀ ਮੰਡੀ 'ਚ ਨਹੀਂ ਹੋਣੀ ਇਹ ਜੀ। ਦੇਖ ਸਕਦੇ ਹੋ ਤੁਸੀਂ ਕੱਦ ਕਾਠ ਵੀ ਬਹੁਤ ਆ ਅਤੇ ਚੌੜੀ ਬਹੁਤ ਹੈਗੀ। ਬਾਕੀ ਤੁਸੀਂ ਆਰਡਰ ਦੇਖ ਸਕਦੇ ਹੋ, ਬੈਕ ਸਾਈਡ ਤੋਂ ਦੇਖੋ ਤੁਸੀਂ, ਹੱਡਾਂ ਹੁੱਡਾਂ ਦੀ ਬਹੁਤ ਜ਼ਿਆਦਾ ਨਰੋਈ ਹੈਗੀ। ਇਹ ਜੀ ਮੱਝ ਤੁਹਾਨੂੰ ਮਿਲਣੀ ਨਹੀਂ, ਕਦੇ ਵੀ ਨਹੀਂ ਵੇਖੀ ਹੋਣੀ, ਐਡੀ ਵੱਡੀ ਅਤੇ ਐਡੀ ਚੌੜੀ ਮੱਝ ਹੈਗੀ। ਬਾਕੀ ਆਰਡਰ 'ਤੇ ਨਾੜਾਂ ਵੀ ਬਹੁਤ ਹੈਗੀਆਂ ਦੇਖ ਸਕਦੇ ਹੋ ਤੁਸੀਂ, ਅਤੇ ਚੰਗਾ ਦੁੱਧ ਕੱਢਣਾ ਇਹਨੇ। ਬਾਕੀ ਆਪਾਂ ਬਾਈ ਤੋਂ ਡਿਟੇਲ ਸਾਰੀ ਪੁੱਛ ਲਾਂਗੇ, ਬੈਕ ਸਾਈਡ ਤੋਂ ਫਿਰ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੌੜੀ ਹੈ। ਥਾਣ ਦੇਖ ਸਕਦੇ ਹੋ ਬੈਕ ਸਾਈਡ ਤੋਂ, ਅਤੇ ਇੱਧਰਲੀ ਸਾਈਡ ਤੋਂ ਵੀ, ਅਤੇ ਬੱਚਾ ਇਹਦਾ ਮੂਹਰੇ ਆ। ਅਤੇ ਆਪਾਂ ਡਿਟੇਲ ਬਾਈ ਤੋਂ ਸਾਰੀ ਪੁੱਛ ਲਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅਤੇ ਬਾਈ ਕਿਹੜੇ ਪਿੰਡੋਂ ਪਹੁੰਚੇ ਆਪਾਂ? ਆਪਾਂ ਜੀ ਸ਼ਾਹਕੋਟ ਦੇ ਲੱਗੇ ਜੀ। ਜ਼ਿਲ੍ਹਾ? ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਜਲੰਧਰ ਹੈ। ਜ਼ਿਲ੍ਹਾ ਜਲੰਧਰ? ਠੀਕ ਆ ਬਾਈ। ਜਿਹੜੀ ਆਪਾਂ ਇਹ ਮੱਝ ਤੋੜ ਕੇ ਦਿਖਾਈ ਹੈਗੀ, ਅਤੇ ਵੈਸੇ ਤਾਂ ਹੋਣੀ ਸਾਰੀ ਮੰਡੀ 'ਚ ਇਹ ਜੀ, ਹੈ ਨਾ? ਅਤੇ ਇਹਦੀ ਕੀ ਡਿਟੇਲ ਆ, ਕਿਹੜੇ ਸੂਏ ਸੂਈ ਵੀ ਆ? ਇਹ ਤੀਸਰੇ ਵਿਆਹ ਦੀ ਆ ਜੀ। ਤੀਸਰੇ ਸੂਏ ਇਸ ਵਾਰ ਸੂਈ ਆ? ਹਾਂਜੀ। ਬੱਚਾ ਕੀ ਦਿੱਤਾ? ਬੱਚਾ ਇਹਦਾ ਕੱਟਾ ਜੀ। ਕੱਟਾ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਇਹ ਰਾਤ ਦੀ ਸੂਈ ਆ ਜੀ। ਰਾਤ ਦੀ ਸੂਈ ਆ? ਅਤੇ ਦੁੱਧ ਦੀ ਕਿੰਨੀ ਕਮੀ ਆ ਬਾਈ? ਦੁੱਧ 23 ਲੀਟਰ ਜੋ ਆਇਆ ਜੀ ਨੇ।
23 ਲੀਟਰ ਪਿਛਲੇ ਸੂਏ ਹਾਂਜੀ ਇਸ ਵਾਰ ਤਾਂ ਫਿਰ ਵਧੂਗੇ ਹਨਾ ਹਾਂਜੀ ਹਾਂਜੀ ਠੀਕ ਆ ਤੇ ਮੁੱਲ ਕਿੰਨਾ ਰੱਖਿਆ ਬਾਈ ਇਹਦਾ ਮੁੱਲ ਦਾ 3.5 ਲੱਖ ਹੈ ਮੁੱਲ 3.5 ਲੱਖ ਠੀਕ ਆ ਤੇ ਕਿੰਨੇ ਦੀ ਬਾਈ ਹਾਂ ਨਾ ਆਪਣੀ ਮੌਕੇ ਤੇ ਮਾਨ ਤਾਨ ਕਰ ਦਿਆਂਗੇ ਮੌਕੇ ਤੇ ਮਾਨ ਤਾਨ ਕਰ ਦੋ ਹਾਂਜੀ ਠੀਕ ਆ ਤੇ ਆਪਣੇ ਘਰ ਦੀ ਹੈ ਕਿ ਵਪਾਰ ਦਾ ਕੰਮ ਆ ਨਹੀਂ ਆਪਣਾ ਮੁੱਲ ਦੀ ਹੈ ਜੀ ਵਪਾਰ ਦਾ ਕੰਮ ਆ ਹਾਂਜੀ ਠੀਕ ਆ ਜੀ ਤੇ ਆਪਣੇ ਪਸ਼ੂ ਘਰੇ ਕਿੰਨੇ ਹੁੰਦੇ ਰੂਟੀਨ ਦੇ ਵਿੱਚ ਪਸ਼ੂ ਆਪਣੇ ਕੋਲ 10-12 ਹੁੰਦੇ ਜੀ ਹੁੰਦੇ ਹੀ ਆ ਹਾਂਜੀ ਕੱਲੀਆਂ ਮੱਝਾਂ ਦੇ ਕੰਮ ਆ ਗਾਈਆਂ ਦਾ ਗਾਈਆਂ ਮਿਕਸ ਹੀ ਹੈ ਮਿਕਸ ਹੀ ਹੁੰਦਾ ਹਾਂਜੀ ਠੀਕ ਆ ਜੀ ਉੱਧਰ ਲੈ ਕੇ ਤੁਹਾਡੇ ਘਰੋਂ ਖਰੀਦਣੀ ਚਾਹੁੰਦਾ ਤਾਂ ਉਹ ਖਰੀਦ ਸਕਦਾ ਜਿੱਦਾਂ ਮਰਜ਼ੀ ਚਵਾਈ ਕਰਕੇ ਲੈ ਜਾਵੇ ਠੀਕ ਆ ਤਸੱਲੀ ਕਰਕੇ ਲੈ ਜਾ ਸਕਦਾ ਹਾਂਜੀ ਠੀਕ ਆ ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ 9846 9846 43745 43745 ਹਾਂਜੀ 9846 43745 ਜੀ ਜੀ ਠੀਕ ਆ ਬਾਈ ਧੰਨਵਾਦ ਲੋ ਜੀ ਦੋਸਤੋ ਆਪਦੀ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਤੁਹਾਨੂੰ ਤੋਰ ਕੇ ਦਿਖਾ ਦਿੱਤੀ ਆਪਾਂ ਡਿਟੇਲ ਵੀ ਸਾਰੀ ਲੈਤੀ ਆ ਅਤੇ ਤੁਸੀਂ ਆਪਦੀ ਤਸੱਲੀ ਕਰਕੇ ਅਤੇ ਤੁਸੀਂ ਖਰੀਦ ਸਕਦੇ ਹੋ ਦੋਸਤੋ ਜਗਰਾਉਂ ਮੰਡੀ 'ਤੇ ਤੁਸੀਂ ਦੇਖ ਸਕਦੇ ਹੋ ਬੱਛੀਆਂ ਹੀ ਬੱਛੀਆਂ ਇੱਧਰ ਗਾਈਆਂ ਵਾਲਾ ਪਾਸਾ ਹੈਗਾ ਮਾਹੌਲ ਦੇਖ ਸਕਦੇ ਹੋ ਬਹੁਤ ਵਧੀਆ ਬੱਛੀਆਂ ਪਹੁੰਚਦੀਆਂ ਵੱਡੀ ਮਾਤਰਾ ਦੇ ਵਿੱਚ ਮੰਡੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਦੋਸਤੋ ਇੱਧਰ ਗਾਈਆਂ ਨੂੰ ਨਵਾਇਆ ਜਾ ਰਿਹਾ ਹੈਗਾ ਸ਼ੈੱਡਾਂ ਦਾ ਦ੍ਰਿਸ਼ ਆ ਅਤੇ ਇੱਧਰਲੇ ਪਾਸੇ ਸ਼ੈੱਡਾਂ 'ਚ ਤੁਸੀਂ ਮੱਝਾਂ ਦੇਖ ਸਕਦੇ ਹੋ